ਕਰੇ ਤਨਖੇ ਗਾਵੇ ਕਹੋ ਜੀ ਲੈ ਫਿਰਦੇ ਗਾਵੇ ਕਹੋ ਜਾਪੈ ਦਿਸ ਵਾਹਿਗੁਰੂ ਜੀ ਗਾਵੇ ਕਹੋ ਜਾਪੈ ਦਿਸੇ ਦੂਰ ਗਾਵੇ ਕਹੋ ਵਿਖੇ ਹਦਰਾ ਹਦੂਰ ਕਥਨਾ ਵਿਥੀ ਨ ਆਵੇ ਤੋੜ ਕਰ ਤੱਥੀ ਕੋਟੀ ਕੋਟ ਕੋਟ ਨਿੰਦਾ ਦੇ ਰੰਗੇ ਤਤ ਪਾਏ ਜੁਗਾ ਜੁਗ ਮਿੱਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਗੁਰ ਸਾਹਿਬੇ ਪ੍ਰਵਾਹੋ ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ ਆਖੈ ਅਮੰਗ ਹੈ ਦੇ ਦੇ ਦਾਤ ਕਰੇ ਦਾਤਾਰ ਇਹਦੀ ਅੱਗਿਆ ਰੱਖੀ ਆ ਜਿਸ ਦਿਸਾ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾ ਉੜਿਆ ਏ ਵਿਚਾਰ ਕਰਮੀ ਆਵੈ ਕਪੜਾ ਉਦਰੀ ਮੋਹ ਦੁਆਰ ਨਾਨਕ ਇਹ ਵਹਿ ਜਾਣੀਆ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਇਨਸੇ ਵਿਆਹ ਤੁਮ ਪਾਇਆ ਮਾਣ ਨਾਨਕ ਗਾਵਿਆ ਗੁਣ ਨਿਧਾਨ ਗਾਵਿਆ ਸੁਣਿਆ ਮਨ ਰੱਖਿਆ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰੂ ਨਾਨਕ ਨੂੰ ਕਰਮ ਹੋਏ ਦਿਨ ਗੁਰੂ ਫਿਰਿਆ ਸਵਾਈ ਗੁਰ ਈਸ਼ਰ ਗੁਰ ਗੁਰ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਾਈ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾਂ ਜਿਤ ਸੁਭਾਵਾਂ ਮਿਣ ਭਾਰਿਆ ਕਿ ਨਾਇ ਕਰੀ ਚੇਤੀ ਸਟੇ ਉਪਾਈ ਵੀ ਖਮ ਕਰਮਾ ਕੇ ਮਿਲੇ ਲਈ ਮਤ ਜਿਰ ਤੰਜਵਾ ਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਚਾਰੇ ਆਰ ਜਾ ਹੋਰ ਦਸਵੀਂ ਹੋਏ ਨਵਾਂ ਖੰਡਾ ਵਿੱਚ ਜਾਣੀਆ ਨਾ ਚਲੈ ਸਭ ਕੋਏ ਚੰਗਾ ਨਾ ਉਹ ਰਖਾਏ ਕਿਆ ਜਾ ਸ਼ਕੀਰ ਚਗਲੇ ਜੇ ਤਿਸ ਨਜ਼ਰ ਨਾ ਆਵਈ ਨਵਾਂ ਤਮ ਠੱਕੇ ਚੀਟਾ ਅੰਦਰ ਚੀਟ ਕਰ ਦੋ ਸੀ ਦੋਸਤ ਰਹੇ ਨਾਲ ਨਿਰ ਗੁਣ ਕਰੇ ਗੁਣਵਾਨ ਤਿਆਗ ਹੁੰਦੇ ਦੇਹਾ ਕੋਈ ਨਾ ਸੁਝਾਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਤਵੀਰ ਸੁਣਨਾ ਸੁਣਿਆ ਧਰਤਵਲ ਆਕਾਸ਼ ਸੁਣਿਆ ਦੀਪ ਲੋ ਪਾਤਾਲ ਸੁਣਿਆ ਕੋਈ ਨਾ ਸਕੇ ਕਾਲ ਨਾਨਕ ਦਸ ਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾਇਨ ਸੁਣਿਆ ਮੁਖ ਸਲਾ ਹਨੁਮਾਨ ਸੁਣਿਆ ਜੋ ਜੁਗਤ ਤਨ ਭੇ ਸੁਣਿਆ ਸੱਸ ਸਮ੍ਰਿਤ ਵੇਦ ਨਾਨਕ ਦਸਤਾ ਵਿਗਾਸ ਸੁਣਿਆ ਜੋ ਪਾਪ ਕਾ ਰਾਸ ਸੁਣਿਆ ਸਤ ਸੰਤੋਖਿਆ ਸੁਣਿਆ ਅਕਸ਼ਟ ਕਾ ਇਸ਼ਨਾਮ ਸੁਣਿਆ ਪ੍ਰਵਟ ਪਾਵੇ ਮਾਣ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਦਸਤਾ ਵਿਗਾਸ ਸੁਣਿਆ ਜੋ ਪਾਪ ਕਾ ਨਾਸ ਸੁਣਿਆ ਸਰਗ ਰਾਗੀ ਗਾਹ ਸੁਣਿਆ ਸੇ ਪੀਰ ਪਾਤਸ਼ਾਹ ਸੁਣਿਆ ਅੰਧੇ ਪਾਵੇ ਰਾਹ ਸੁਣਿਆ ਹੱਥ ਵੇਸ ਗਾਹ ਨਾਨਕ ਦਸਦਾ ਵਿਗਾਸ ਸੁਣਿਆ ਜੋ ਪਾਪ ਕਾ ਨਾਸ ਮੰਨੇ ਕੀ ਗੱਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਜ਼ ਕਲਮ ਨਿਰਖਣ ਹਾਰ ਮੰਨੇ ਕਾ ਵਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਮੰਨੈ ਸੁਰਤ ਹੋਇ ਮਨ ਬੁੱਧ ਮੰਨੈ ਸਗਲ ਪਾਉਣ ਕੀ ਸੁਧ ਮੰਨੈ ਮੋਹ ਝੂਟਾ ਨਾ ਖਾਏ ਮੰਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਛੇ ਪ੍ਰਗਟ ਜਾਏ ਮਨ ਮਗ ਨਾ ਚਾਲੇ ਪੰਥ ਮੰਨੈ ਧਰਮ ਸਤੀ ਸੰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਮੰਨੈ ਪਾਵੈ ਮੁਖ ਦੁਆਰ ਮੰਨੈ ਪਰਵਾਰੇ ਸਧਾਰ ਮੰਨੈ ਤਰੇ ਤਾਰੇ ਗੁਰਸਿੱਖ ਮੰਨੈ ਨਾਨਕ ਕੋ ਨਿਕ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਪੰਜ ਪਰਮਾਣ ਮਤ ਪ੍ਰਧਾਨ ਪੰਜ ਭਾਵ ਦਰ ਕੇ ਮਾਨ ਪੰਜ ਸਵ ਦਰਾ ਜਾਨ ਪਜਾ ਗਾ ਗੁਰ ਏਕ ਵਿਹਾਰ ਜੇ ਕੋ ਕਹਿ ਕਰੈ ਵਿਚਾਰ ਕਰਤੇ ਕੀ ਕਰਣੈ ਨਾ ਹੀ ਸਮਾਰ ਤੌਲ ਧਰਮ ਦਇਆ ਕਾ ਮੂਲ ਸੰਤੋਖ ਥਾ ਪ੍ਰਖਿਆ ਜਨਸੂਤ ਜੇ ਕੋ ਮੁਝੈ ਹੋਇ ਸਚਾ ਤਮਲੇ ਉਪਰ ਕੀਤਾ ਭਾਰ ਧਰਤੀ ਹੋਰ ਪ੍ਰੈ ਹੋਰ ਹੋਰ ਤਿਸਤੇ ਭਾਰਤ ਲੈ ਕਮਲ ਜੋਰ ਜੀ ਜਾ ਦਰਗਾਹ ਕੇ ਨਾਮ ਸਭਨਾ ਰੱਖਿਆ ਉੜੀ ਕਲਾਮ ਇਹ ਲਿਖਾ ਲਿਖ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਏ ਕਿਤਾ ਤਾਂ ਸਵਾਲੇ ਰੂਪ ਕੇ ਦੀ ਦਾਤ ਜਾਣੇ ਕਮੂ ਕਿਤਾ ਤਾਂ ਵਿਪਾਕ ਸਤਿ ਵਲੇ ਦਰਿਆ ਉਧਰ ਤਿਗਣ ਕਹਾ ਵਿਚਾਰ ਵਰ ਨਜਾ ਮੈਂ ਇੱਕ ਵਾਰ ਜਦ ਬਾਬ ਸਾਹਿਬ ਲਿਖਾ ਤਸ ਸਲਾਮ ਦਰਕਾਰ ਅਸਾਂ ਖਜਾ ਅਸਾਂ ਖਵਾ ਅਸਾਂ ਖੁਜਾ ਸੰਤ ਤਾਪ ਅਸਾਂ ਗ੍ਰੰਥ ਵੇਦ ਪਾਠ ਸੰਗ ਜੋ ਮਰੇ ਉਦਾਸ ਅਸਾਂ ਪਤਨ ਗਿਆਨ ਵਿਚਾਰ ਸੰਗ ਸਤੀ ਸੰਗ ਦਾਤਾ ਅਸਾਂ ਸੂਰ ਮੈਂ ਭਾਗ ਸਾਰ ਅਸਾਂ ਖਮੋਨ ਲਈ ਲਾਏ ਤਾਰ ਕੁਦਰਤ ਕੌਣ ਕਹਾ ਵਿਚਾਰ ਵਾਰ ਨਜਾ ਮੈਂ ਇੱਕ ਵਾਰ ਜੋ ਤਦ ਭਾਵ ਹੈ ਸਾਈ ਬਲੀਕਾਰ ਤੁਸਦਾ ਸਲਾਮਤ ਨਿਰੰਕਾਰ ਅਸੰਖ ਜਪ ਸੰਖ ਭਾਵ ਅਸੰਖ ਪੂਜਾ ਸੰਖ ਤਪਤਾਵ ਅਸੰਖ ਗ੍ਰੰਥ ਵੇਦ ਪਾਠ ਸੰਗ ਜੁਮਨ ਰਹੇ ਉਦਾਸ ਅਸੰਖ ਪਤ ਗਿਆਨ ਵਿਚਾਰ ਸੰਗ ਸਤੀ ਸੰਗ ਦਾਤਾਰ ਅਸੰਖ ਸੂਰ ਮੈਂ ਭਾਗਸਾਰ ਅਸੰਖ ਮੋਹਨ ਲਈ ਬੁਲਾਏ ਤਾਰ ਕੁਦਰਤ ਕੌਣ ਕਹਾ ਵਿਚਾਰ ਵਾਰ ਨਜਾਵ ਏਕ ਵਾਰ ਜੋ ਤਦ ਭਾਵ ਸਾਈ ਬਲੀਕਾਰ ਤੁਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰਜਾ ਹੀ ਜੋਰ ਅਸੰਖ ਗਲਵਟ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰਜਾ ਹੀ ਅਸੰਖ ਕੁੜਿਆਰ ਕੁੜੇ ਫਰਾਹੀ ਅਸੰਖ ਵਾਲੇ ਸਮਾਨ ਭਾਗ ਖਾਹੀ ਅਸੰਖ ਨਿੰਦਕ ਤਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਵਾਰ ਨਜਾਵਾ ਏਕ ਵਾਰ ਜੋ ਤਦ ਭਾਵ ਸਾਈ ਬਲੀਕਾਰ ਤੁਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਅਸੰਖ ਥਾਵ ਅਗਮ ਅਗਮ ਅਸੰਖ ਲੋ ਅਸੰਖ ਕਹਿ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਗਾਣ ਜਨ ਇਹਨੇ ਕੇ ਤਿਸਰਣ ਆਏ ਜੇ ਫਰਮਾਏ ਦੁਖ ਦਪਾਏ ਜਿਦਾ ਕੀਤਾ ਦਿੱਤਾ ਨਾਉ ਵਰਨਾ ਵੈ ਨਾਹੀ ਕੋਥਾ ਕੁਦਰਤ ਕੌਣ ਕਹਾ ਵਿਚਾਰ ਵਾਰਨ ਜਾਵਾਂ ਏਕ ਵਾਰ ਜੋ ਤਦ ਭਾਵ ਸਾਹਿਬ ਲਿਗਾਰ ਤੁਸਦਾ ਸਲਾਮਤ ਨਿਰੰਕਾਰ ਵਾਹਿਗੁਰੂ ਜੀ ਭਰੀਆ ਹੱਥ ਪੈਰ ਧੰਦੇ ਪਾਣੀ ਤੋਂ ਤਾਂ ਦਰਸ ਕੇ ਮੋਬਿਲਿਟੀ ਦੀ ਕੱਪੜ ਹੋਏ ਦਿਸਾ ਨੂੰ ਲਈ ਆਇਆ ਤੋਏ ਭਰੀਆ ਮਤ ਪਾਪਾਂ ਦਿਸਾ ਕੋ ਤੋਂ ਪੈਦਾ ਹੋਏ ਨਾਨਕ ਪਨੀ ਬਾਬੇ ਆਪ ਨਾ ਹੀ ਕੰਮ ਕਰ ਕਰਨਾ ਲਿਖ ਜਾਓ ਆਪੇ ਬੀਜਾ ਪੇਖਾ ਉਹਨਾਂ ਨੂੰ ਭੂਮੀਆਂ ਹੋ ਜਾਓ ਤੀਰ ਤਪ ਦਿਆ ਦਾਨ ਜੇ ਗੋਪਾਲ ਤਿਲ ਕਾ ਮਾਣ ਸੁਣਿਆ ਹਮਨੇ ਹਮ ਕੀਤਾ ਪਾਓ ਅੰਤਰਗਤ ਤੀਰਥ ਮਲਾਓ
ਸਗੁਣ ਤੇਰੇ ਮੈਂ ਨਾ ਹੀ ਕੋਏ ਵਿਰਗੁਣ ਕੀਤੇ ਭਗਤ ਨ ਹੋਏ ਸਵਸਤ ਆਤਮਾਣੀ ਬਰਮਾਓ ਸਤ ਸਵਾਨ ਸਦਾ ਮਚਾਓ ਹੁਣ ਬਿਲਾ ਉਸ ਕਾਣ ਕਾਣ ਤੇ ਪੜੋ ਆ ਕਮ ਸੁਰਤੀ ਮਾ ਕੋ ਜਵਾ ਕਰ ਵੇ ਤਾਂ ਭਈ ਆਪਾਂ ਜੇ ਜੇ ਕੋਈ ਦੇ ਕਰਾਣ ਉਹ ਤਾਂ ਭਾਈ ਕਾ ਦੀ ਅਜੇ ਲਿਖ ਲੈ ਕਰਾਣ ਤੇ ਤਵਾਰ ਨ ਜੋ ਜਾਣ ਤੁਮਾਰ ਕੋਈ ਜਾਗਰਤਾ ਸੜੀ ਸਾਜ ਆਪੇ ਜਾਣੇ ਸੋਈ ਕਿਉਂ ਕਰਾਂ ਕਰ ਕੋਈ ਸਲਾਹ ਹੀ ਕਿਉਂ ਨੇ ਕਿਉਂ ਜਾਣਾ ਨਾਨਕ ਆਖੇ ਰੱਬ ਕੋ ਆਖਾ ਇੱਕ ਤੋਂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕਿਦਾ ਜਾ ਕਹੋ ਇਹਨਾਂ ਨੇ ਜੇ ਕੋ ਆਪੋ ਜਾਣੇ ਅਗੇ ਜੀ ਆ ਨਾ ਸੋ ਹੈ ਪਾਤਾਲਾ ਪਾਤਾਲ ਲਖਗਾ ਸਾ ਗਾ ਸੋੜ ਗੁਰ ਭਾਲ ਤੇ ਜੀ ਕਹਿ ਗਵਾਤ ਸਹਿ ਸਧਾਰੇ ਕਹਿ ਕੋ ਵਾਸ ਕਰਤਾ ਲਿਖਾ ਹੋਇ ਤਾ ਲਿਖਿਆ ਲੈ ਕੋ ਹੈ ਵਿਨਾਸ ਨਾਨਕ ਵੱਡਾ ਆਖੀ ਹੈ ਆਪੇ ਜਾਣ ਜਾਪ ਸਾਰਾ ਹੀ ਸਲਾਹ ਇੱਥੇ ਨ ਪਾਈਆ ਨਦੀਆਂ ਤੇਵਾ ਪਵੇ ਸੋ ਨ ਜਾਣੀਏ ਸਮਝ ਸਾ ਸੁਲਤਾਨ ਗਿਰਹਾ ਸੇ ਦੀ ਮਾਲ ਤਨ ਜਿਹੜੀ ਤੁਰ ਨਾ ਹੋ ਨੀ ਜੇ ਤਿਸ ਮਨ ਹੋ ਨਾ ਵੀਸਰ ਹੈ ਅੰਤਰ ਸਕਤੀ ਕਹਿਣ ਨਾਲ ਤੰਦਰ ਕਰਨ ਦੇ ਅਨੰਤ ਅੰਤਰ ਵੇਖਣ ਸੁਣਨ ਨਾਲ ਤਾਂ ਅੰਦਰ ਜਾਪੇ ਜਾਮ ਮਨ ਅੰਦਰ ਜਾਪੇ ਕੀਤਾ ਆ ਕਾਰ ਅੰਦਰ ਜਾਪੇ ਪਾਰਾ ਵਾਰ ਅੰਤਕਾਰਨ ਕਿਤੇ ਮਿਲਾ ਤਾਂ ਕਿ ਅੰਦਰ ਪਾਏ ਜਾਏ ਕਿ ਅੰਦਰ ਜਾਣੇ ਕੋਈ ਬਹੁਤਾ ਕੀਆ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉੱਚਾ ਨਾ ਇਹ ਉੱਚਾ ਹੋਵੇ ਕੋਈ ਤੇ ਸੁਝਾ ਕੋ ਜਾਣੇ ਸੋਏ ਜੇ ਉਹ ਆਪ ਜਾਣੇ ਆ ਬਾਪ ਨਾਲ ਨਦੀ ਕਬੀਦਾਰ ਬਹੁਤਾ ਕਰਨ ਲਿਖਿਆ ਨਾ ਜਾਏ ਵੱਡਾ ਦਾ ਤਿੱਲਾ ਤਮਾਏ ਕਿਤੇ ਮੰਗੇ ਜੋ ਜੋ ਬਾਹਰ ਤੇ ਕਰਤਾ ਵਿਚਾਰ ਕਿਤੇ ਖਾ ਟੁੱਟਿਆ ਵਿਕਾਰ ਕਿਤੇ ਲੈ ਲੈ ਬੁਕਰ ਪਾਏ ਕਿਤੇ ਮੂਰਖ ਖਾਈ ਪਾਏ ਕਿਤੇ ਅਜੂ ਭੁੱਖ ਸਦਮਾਰ ਇਹ ਵੀ ਦੱਸ ਦੀ ਅਤਾਰ ਮੰਦ ਕਲਾਸੀ ਪਾਣੇ ਹੋਏ ਹੋਰ ਆਪਣੇ ਸਕੈ ਕੋਏ ਜੇ ਕੋ ਖਾਏ ਕਾਖ ਪਾਏ ਉਹ ਜਾਣੇ ਜੀ ਧਿਆਨ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਵੀ ਕਹੀ ਗਏ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਨੂੰ ਭੰਡਾਰ ਅਮੁੱਲ ਲਾਭ ਹੈ ਅਮੁੱਲ ਲੈ ਜਾ ਅਮੁੱਲ ਭਾਗ ਲੈ ਸਮਾਏ ਅਮੁੱਲ ਧਰਮ ਅਮੁੱਲ ਦੀ ਮਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਅਸੀ ਸੁਣੀ ਸਾਣ ਅਮੁੱਲ ਕਰਮ ਅਮੁੱਲ ਪ੍ਰਮਾਣ ਅਮੁੱਲ ਅਮੁੱਲ ਲਾ ਕਰਾ ਜਾਏ ਆਖ ਕਰ ਗਰੀਬ ਲਾਏ ਅਖੇ ਵੇਦ ਪਾਠ ਪੁਰਾਣ ਆਪਣੇ ਬੜੇ ਗ੍ਰਾਮ ਖਿਆਣ ਅਖੇ ਮਨ ਮੈਂ ਆਖੇ ਆਪਣੇ ਗੋ ਪਿਤਾ ਗੋਵਿੰਦ ਅਖੇ ਇਸਰਾ ਕਿਸ ਆਖੇ ਦੇ ਦੇ ਤੇ ਬੁੱਧ ਅਖੇ ਦਾ ਨਾਮ ਦੇ ਵਾਪਸ ਸੁਣਾ ਰੁਣ ਜੇ ਕਿਤੇ ਆ ਗਿਆ ਪਾਈ ਕਿਤੇ ਕਿਆ ਕਿਉਂ ਰੁੜ ਜਾਏ ਇੱਥੇ ਕਿਤੇ ਹੋਰ ਕਿਸੇ ਦਾ ਆਖ ਹੋ ਸਕੇ ਕਿ ਇਹ ਕੇ ਜਿਉੜ ਫਾਵੇ ਤੇ ਉੜ ਹੋਏ ਨਾ ਜਣ ਸੱਚਾ ਸੋਏ ਜੇ ਕੋ ਆ ਕੇ ਬੋਲ ਗਾੜ ਤਾਂ ਲਿਖਿਆ ਸਰ ਗਵਾਰਾ ਗਵਾਰ ਸੋ ਦਰ ਕੇ ਹੱਸੋ ਕਰਕੇ ਹੈ ਤੇ ਸਭ ਸਮਾਲੇ ਵਾਜੇ ਨਾਲ ਨਹੀਂ ਕੋਕਾ ਕਿਤੇ ਵਾਉਣ ਹਾਰੇ ਤੇਰਾ ਪ੍ਰੀ ਸੋ ਕਹੀਂ ਕਿਤੇ ਗਾਉਣ ਹਾਰੇ ਗਾਵਾਂ ਹੈ ਤਾਂ ਉਹਨੇ ਪੌਣ ਪਾਣੀ ਦੀ ਸੰਭਰ ਗਾਵੇ ਰਾਜਾ ਧਰਮ ਦੁਆਰੇ ਗਾਵਾਂ ਹੈ ਜੇ ਦੁਬਾਰ ਤੇ ਜਾਣਾ ਲਿਖੇ ਧਰਮ ਵਿਚਾਰੇ ਗਾਵਾਂ ਹੈ ਈਸਰ ਬ੍ਰਹਮਾ ਦੇ ਸੁਣਸ ਦਾਸ ਵਾਰੇ ਗਾਵਾਂ ਹੈ ਇੰਦ ਦਾਸ ਬ੍ਰਹਮਾ ਦੇ ਪਿਆਰ ਦੇ ਨਾਲੇ ਗਾਵਾਂ ਹੈ ਸੱਚ ਸਮਾਧ ਇੰਦਰ ਗਾਵਾਂ ਸਾਹਿਬ ਵਿਚਾਰੇ ਗਾਵਾਂ ਜੇ ਤੇ ਸਤੀ ਸੀ ਲੋਕੀ ਗਾਵਾਂ ਵੀ ਪਿਆਰੇ ਗਾਵਾਂ ਪੜਨ ਪੜਨ ਵੀ ਸਰ ਜੀ ਜੀ ਦੇ ਨਾਲੇ ਗਾਵਾਂ ਹੈ ਮੋਣੀਆਂ ਉਨ ਮੋਣ ਸਰਗਾ ਮਚ ਪਿਆਰੇ ਗਾਵਾਂ ਦੇ ਤੇ ਪਾਇ ਦੇ ਰਾਸ਼ਟਰ ਤੀਰ ਨਾਲੇ ਗਾਵਾਂ ਹੈ ਜੋ ਮਹਾਮਨਸੂਰਾ ਗਾਵਾਂ ਖਾਣੀ ਚਾਰੇ ਗਾਵਾਂ ਖਾਣ ਮੰਡਲ ਨੂੰ ਭੰਡਾ ਕਰ ਕਰ ਕੇ ਧਾਰੇ ਸਹੀ ਤੈਨੂੰ ਗਾਵਾਂ ਹੈ ਕਿਉਂਕਿ ਭਾਵਨਾ ਤੇ ਤੇਰੇ ਭਗਤ ਸਾਲੇ ਹੋਰ ਕਿਤੇ ਗਾਵਾਂ ਸੀ ਮੈਂ ਜਿਤਨਾ ਆਵਨਾ ਨੇ ਕਿਹਾ ਵਿਚਾਰੇ ਸੋਈ ਸੋਈ ਸਦਾ ਸਾਹਿਬ ਸਜਾ ਜਿਨਾਈ ਹੈਪੀ ਹੁਸੀ ਜਨ ਜਾ ਸਤਿ ਰਚਾਈ ਰੰਗੀ ਰੰਗੀ ਪਾਤੀ ਤਾਂ ਪ੍ਰਿੰਸ ਸਿੰਘ ਮਹਾਰਾਜ ਨੇ ਪਾਈ ਕਰ ਕਰ ਵਿੱਚ ਕਿਤਾਬ ਨਾਲ ਜੇ ਤੁਸੀਂ ਦੇ ਆਈ ਜੋ ਤੇ ਸਵਾਲ ਸੋਈ ਕਰ ਸੀ ਭੁਗਣ ਕਰਨਾ ਜਾਈ ਸੋ ਪਾਤਸ਼ਾਹ ਸਾਹ ਪਾਤਸ਼ਾਹਿਬ ਨਾਨਕ ਰਹਿ ਰਜਾਈ ਨੂੰ ਦਸਤਾ ਉਸਨ ਪਜੋਰੀ ਧਿਆਨ ਦੀ ਕਰੇ ਵਿਭੂਤ ਕਿਤਾ ਕਾਲ ਗੁਆਦੀ ਕਾਇ ਜੁੰਡਾ ਪਤੀਤ ਆਈ ਪੰਥੀ ਸਗਲ ਜਮਾਤੀ ਮਾਨ ਦਿੱਤਾ ਜੀ ਗੀਤ ਆਦੇਸ਼ ਸਿਆਦੇਸ਼ ਆਦਿ ਨਾਦ ਦਾ ਜੀ ਪ੍ਰਵੇਸ਼ ਭਗਤ ਗਿਆਨ ਦੇ ਭੰਡਾਰ ਕਟਵਾ ਦੇ ਨਾਲ ਆਪ ਨਾਮ ਨਾਲ ਤੀ ਸੰਜਾ ਕੇ ਰਿਸੇ ਵਾਲਾ ਸਾਧ ਸੰਜਾਉ ਗਿਆ ਤੇ ਕਾਚ ਲਾਵੇ ਲਿਖਿਆ ਮੈਂ ਭਾਗ ਆਦੇ ਸਿਸਿਆ ਦੇ ਆਦੇ ਨਾਮ ਦਾ ਜੀ ਇੱਕ ਵੇਸ ਇੱਕ ਅਮਾਈ ਕਿ ਵਾਇ ਪੁੱਛੇ ਦੇ ਪ੍ਰਵਾਨ ਸਾਰੇ ਇਕਲਾ ਦੀਵਾਨ ਜੋ ਇਸ ਪਾਵੇ ਤੇ ਜਨਾਬ ਜੀ ਹੋਇਆ ਪ੍ਰਵਾਨ ਉਹ ਵੇਖਿਆ ਉਹਨਾਂ ਨੂੰ ਨਾ ਉਹ ਵੇਖਿਆ ਉਹਨਾਂ ਨੂੰ ਨਦਰ ਨਾ ਆਵੇ ਬੋਧਾ ਇਹ ਵਿਡਾਣ ਆਦੇ ਸਿਸਿਆ ਦੇ ਆਦੇ ਨਾਮ ਦਾ ਜੀ ਇੱਕ ਵੇਸ ਆਸਨ ਲੋ ਲੋ ਪਟਾ ਜੋ ਇਸ ਪਾਵੇ ਸੁਕਾਵਾ ਕਰ ਕਰ ਲੇ ਕੇ ਸਰਜਨ ਹਾਰ ਨਾਮ ਸੱਚੇ ਕੀ ਸਾਜੀਗਾਰ ਆਦੇ ਸਿਸਿਆ ਦੇ ਆਦਰਿ ਨਾਦ ਨਾ ਜੀ ਕਵੇਸ ਇੱਕ ਦੂਜੀ ਬੋ ਲੱਖ ਹੋਏ ਲੱਖ ਹੋਏ ਲੱਖ ਵੀਸ ਲੱਖ ਲੱਖ ਜਿਹੜਾ ਆਖ ਗਿਆ ਇੱਕ ਨਾਮ ਦੀ ਵੀਸ ਇਤਰਾ ਵਰ ਪੌੜੀਆ ਜਿਹੜੀ ਹੋਈ 21 ਸੁਣ ਕੇ ਉਹਦਾ ਆਕਾਸ਼ ਕੀ ਕੀਤਾ ਆਈ ਵੀਸ ਨਾਨਕ ਦੀ ਪਾਈ ਹੈ ਕੁੜੀ ਕੁੜਾ ਠੀਸ ਅਖਨ ਜੋਰ ਚ ਪੈਣਾ ਹੈ ਜੋਰ ਜੋਰ ਨੂੰ ਮੰਨ ਦੇਣਾ ਜੋਰ ਜੋਰ ਜੀ ਮੰਨਣਾ ਹੈ ਜੋਰ ਜੋਰ ਨਾਲ ਮੰਨ ਸੋਰ ਜੋਰ ਨੂੰ ਸੁਧੀ ਗਿਆ ਨਹੀਂ ਜਾ ਜੋਰ ਨੂੰ ਜਿਉਂ ਕਿਸੇ ਸੰਸਾਰ ਦੇ ਸਾਥ ਜੋਰ ਕਰ ਰਹੀ ਹੈ ਸੋ ਨਾਮ ਤੇ ਮਿਸ ਨਾ ਕੋਏ ਰਾਤੀ ਰਤ ਤੇ ਸਤੀਵਾਰ ਪੌੜ ਪਾਣੀ ਦੀ ਮਾਤਾ ਆਉ ਤੇ ਸਤਿ ਪਿਤਾ ਦੇ ਪ੍ਰਸਾਦ ਤੇ ਜੀ ਜੋ ਤੇ ਰਤਨ ਕੇ ਨਾਮ ਇੱਕ ਨਾਥ ਕਰਮੀ ਕਰਮੀ ਹੋਏ ਵਿਚਾਰ ਸਚਾਪ ਸਾਰ ਬਾਤ ਤੇ ਤਸ ਮੋਹਨ ਪਰ ਪਰਮਾਨ ਦੇ ਕਰਮ ਕੋਈ ਨਿਸ਼ਾਨ ਕਾਚੂ ਕਾਈ ਉਥੇ ਪਾਏ ਨਾ ਲੰਗੇ ਜਾ ਪਾਏ ਕਰਮ ਕਰ ਗਏ ਤਨ ਗਿਆਨ ਕਰਨ ਗਾ ਕਰ ਕਿਤੇ ਪਾਣ ਪਾਣੀ ਕਿਸ ਅੰਦਰ ਕਿਤੇ ਗਾਨ ਮਹੇਸ ਕਿਤੇ ਵਰ ਮੇ ਘੜ ਘੜੀ ਰੂਪ ਰੱਖੇ ਵੇਸ ਕਿਤੇ ਅਗਰ ਭੂਮੀ ਮੇਰ ਕਿਤੇ ਕਿਤੇ ਧੂਪ ਦੇਸ ਕਿਤੇ ਇੰਚਾਂ ਜ਼ੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬਦਨਾਥ ਕਿਤੇ ਕਿਤੇ ਦੇਵ ਵੇਸ ਕਿਤੇ ਦੇਵਦਾਨਾ ਮੁਨ ਕਿਤੇ ਕਿਤੇ ਸਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਬਾਦਰ ਕਿਤੇ ਸੁਣ ਤੁਸੀਂ ਵਰ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਇੱਥੇ ਨਾਦ ਗੁਣੋਤ ਗੋੜਨੰਦ ਸੰਤਨ ਬਾਣੀ ਵਿੱਚ ਕਿਤੇ ਘੜ ਤੁਰੀ ਬਹੁਤ ਰੂਪ
ਆਗਿਆ ਗਲਾ ਕਿ ਹਵਾ ਜਾਇ ਦੇ ਕੋ ਕਹਿ ਜੇ ਸਤਾ ਜਿੱਥੇ ਕੜੀ ਐ ਸੋ ਤੁਮਾ ਤੋ ਜਿੱਥੇ ਕੜੀ ਐ ਸੋ ਅਸਤਾ ਸੁਧ ਕਰਮ ਕਰਨ ਕੀ ਬਾਣੀ ਜੋਰ ਤੇ ਹਰ ਨ ਕੋਈ ਹੋਰ ਤੇ ਜੋਤ ਮਹਾਵ ਸੂਰਤ ਮੈਂ ਰਾਮ ਰਹਾ ਪ੍ਰਭੂ ਤੇ ਸਿੱਤੋ ਸਿੱਧਾ ਮੈਂ ਮਮਾ ਆਇ ਤਾਂ ਗੁਰੂ ਭਗਤ ਨੇ ਜਾਇ ਨਾ ਹੋਏ ਮਰਨ ਠਾਵੇ ਜਾਇ ਤੇ ਤੇ ਭਗਤ ਦੂਸਰਾ ਕੇ ਲੋਕ ਰਹਿ ਮੈਂ ਸ਼ਾਮ ਸੋਏ ਸਤਖੰਡ ਨੂੰ ਸਹਿਣ ਨੂੰ ਕਾਰ ਕਰਦੇ ਹੋਏ ਹੁੰਦਾ ਨਿਹਾਲ ਤੇ ਤੇ ਖੰਡ ਮੰਡਲ ਹੋਏ ਪੰਜ ਜਗਤ ਦਾ ਨਾਮ ਤੇ ਲੋ ਲਾਕਾਰ ਜੀ ਜਿਸ ਪੁੱਤਰ ਕਾਰ ਵੇ ਕਿਆ ਸਕਰ ਵਿਚਾਰ ਨਾ ਰਤਨਾ ਕਰਾ ਸਾਰ ਜਦ ਮਹਾਰਾ ਤੇ ਸੁਨਿਆ ਇਹਨਾਂ ਨੂੰ ਦੇ ਤਿਆਰ ਪਾਪਲਾ ਤਾਪਨ ਨਾ ਪੰਤ ਕਾਰ ਕੜੀਆ ਸ਼ੋਸ ਜੀ ਤੇ ਸਾਜ ਜਿਸ ਨੂੰ ਨਦਰ ਕਰ ਕਾਰ ਇਨਕੋ ਨਦਰ ਕਰ ਸੰਕਾਰ ਨਦਰ ਦੀ ਨਦਰ ਹਾਸਲ ਪਉਣ ਗੁਰੂ ਪਰਮ ਦਮਾ ਦਾ ਤਤਵ ਹੱਤ ਜਿਵ ਸਰਾਜ ਦੋਇ ਦਾਇ ਦਾਇ ਅਖੇਲਾ ਸਗਲ ਜਗਤ ਚੰਗੀਆਂ ਬੁਰੀਆਂ ਵਜ ਧਰਮ ਹੈ ਦੂਰ ਕਰਮੀ ਆਪ ਹੋ ਆਪਣੀ ਕੇ ਤੇਰਾ ਹੈ ਦੂਰ ਜਿਨ ਨਾਮ ਦਾਇਆ ਗਏ ਸਾਲ ਨਾਨਕ ਤੇ ਹੁਜਲੇ ਕਿੰਦ ਛੁਟੀ ਨਾ ਜਿਨੀ ਨਾਮ ਤੇ ਆਇਆ ਗਏ ਮੁਸ਼ਕਲ ਘਾਲ ਨਾਨਕ ਤੇ ਉਜਵੇ ਕਿਰਦੀ ਛੁੱਟੀ ਮਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਇੱਕ ਇੱਕ ਪੰਕਤੀ ਬੋਲੀਏ ਇੱਕ ਇੱਕ ਪੰਕਤੀ ਕਰਕੇ ਬੋਲੀਏ ਵਾਹਿਗੁਰੂ ਜੀ ਕਾ ਓਂਕਾਰ ਸਿ ਵਾਹਿਗੁਰੂ ਜੀ ਕੀ ਫਤਿਹ ਜਾਪ ਸਿ ਮੁਖਵਾਰ ਪਾਤਸ਼ਾਹੀ ਰਸਮੀ ਛਪੈ ਜਨ ਤਬ ਸਾਧ ਚਤੁਰ ਚੈਨ ਅਰਬਨ ਜਾਤ ਅਰਪਾਤ ਨਹਿੰ ਜਾਇ ਅਚਲ ਮੂਰਤ ਅਨਪਾਉ ਪ੍ਰਕਾਸ਼ ਬਤੋ ਚਹਿਤ ਜਾਇ ਤ੍ਰਿਕੋਣ ਮਹੀਪ ਸੁਰ ਨਰ ਅਸੁਰ ਨੇ ਤਿੰਨ ਤੰਤਰਣ ਕਹਿਤ ਜਗਪ੍ਰਿਆ ਛੰਦ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰਗ ਅਪੇਖੇ ਨਮਸਤੰਗ ਅਲੇਖੇ ਨਮਸਤੰਗ ਅਗੰਜੇ ਨਮਸਤੰਗ ਭਾਂਜੇ ਨਮਸਤੰਗ ਕਰਮ ਨਮਸਤੰਗ ਧਰਮ ਨਮਸਤੰਗ ਅਜੀਤੇ ਨਮਸਤੰਗ ਨਮਸਤੰਗ ਅਨੀਲੇ ਨਮਸਤੰਗ ਨਾਦੇ ਨਮਸਤੰਗ ਅਗੰਜੇ ਨਮਸਤੰਗ ਭਾਂਜੇ ਨਮਸਤੰਗ ਸੁ ਏਕੈ ਨਮਸਤੰਗ ਅਨੇਕੈ ਨਮਸਤੰਗ ਨਿਰਕਾਮੇ ਨਮਸਤੰਗ ਨਿਰਵਰਮੇ ਨਮਸਤੰਗ ਨਿਰਨਾਮੇ ਨਮਸਤੰਗ ਨਿਰਕਾਮੇ ਨਮਸਤੰਗ ਨਿਰਦੂਤੇ ਨਮਸਤੰਗ ਭੂਤੇ ਨਮਸਤੰਗ ਨਿਰਤਾਪੇ ਨਮਸਤੰਗ ਥਾਪੇ ਨਮਸਤੰਗ ਗਾਹੇ ਨਮਸਤੰਗ ਬਾਹੇ ਨਮਸਤੰਗ ਪ੍ਰਭੋਗੇ ਨਮਸਤੰਗ ਸੁਜੋਗੇ ਨਮਸਤੰਗ ਗਮੇ ਨਮਸਤਰਮੇ ਨਮਸਤੰਗ ਜਾਤੇ ਨਮਸਤੰਗ ਪਾਤੇ ਅਦੇਸੰਗ ਅਦੇਸੇ ਨਮਸਤੰਗ ਪੇਸ਼ੇ ਨਮੋ ਸਰਵ ਕਾਲੇ ਨਮੋ ਸਰਵ ਦਿਆਲੇ ਨਮੋ ਸਰਵ ਖਾਪੇ ਨਮੋ ਸਰਵ ਥਾਪੇ ਨਮਸਤਸਤ ਦੇਵੇ ਨਮਸਤੰਗ ਭੇਵੇ ਨਮੋ ਸਰਵ ਗਾਉਣੇ ਨਮੋ ਸਰਵ ਭਾਉਣੇ ਨਮੋ ਕਾਲ ਕਾਲੇ ਨਮਸਤਸਤ ਦਿਆਲੇ ਨਮਸਤੰ ਜਿਰਾਰੰ ਨਮਸਤੰ ਕਿਰਤਾਰੰ ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮੋ ਸਰਵ ਸੁਖੰ ਨਮੋ ਸਰਵ ਭੋਖੰ ਨਮੋ ਯੋਗ ਯੋਗੇ ਨਮੋ ਭੋਗ ਭੋਗੇ ਚਾਚੀ ਸ਼ੰਤਾ ਪ੍ਰਸਾਦ ਅਰੂਪ ਹੈ ਅਨੂਪ ਹੈ ਅਜੂ ਹੈ ਭੂ ਹੈ ਅਦੇਹ ਹੈ ਅਭੇ ਹੈ ਅਜੀਤ ਹੈ ਅਪੀਤ ਹੈ ਤ੍ਰਿਮਾਨ ਹੈ ਨਿਧਾਨ ਅਨਿਲ ਹੈ ਅਨਾਦ ਹੈ ਅਜੇ ਹੈ ਅਜਾਦ ਹੈ ਅਗੰਜ ਹੈ ਪੰਜ ਹੈ ਅਚੂਜ ਹੈ ਚੰਜ ਹੈ ਨਿਰਬੂਜ ਹੈ ਸੂਜ ਹੈ ਕਾਲ ਹੈ ਅਜਾਲ ਹੈ ਅਲੀਖ ਹੈ ਨਿਰਸ਼ੀਖ ਹੈ ਨਿਰਲੰਬ ਹੈ ਸੰਭ ਹੈ ਅਲੋਕ ਹੈ ਅਸੋਕ ਹੈ ਕਰਮ ਹੈ ਭਰਮ ਹੈ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਰੇਕ ਹੈ ਭਜਨ ਪ੍ਰਿਆ ਛੰਦ ਨਮੋ ਸਰ ਬ੍ਰਹਮਾਨੇ ਸਮਸਤੇ ਨਿਧਾਨੇ ਨਮੋ ਕਾਲ ਕਾਲੇ ਨਮੋ ਸਰਵ ਕਾਲੇ ਨਮੋ ਸਰ ਅੰਗੀ ਅਨਾਥੇ ਨਿਰਸੰਗੀ ਪ੍ਰਮਾਥੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਅਨੰਗੀ ਅਨਾਮੇ ਸਮਸਤੀ ਸਰੂਪੇ ਕਲੰਕ ਬਿਨਾ ਨੇ ਕਲੰਕੀ ਸਰੂਪੇ ਨਮੋ ਯੋਗ ਯੋਗੇ ਸਰਵ ਪ੍ਰਮ ਸਿੱਧੇ
ਮੋਸ ਅਸਤਰ ਪਾਣੇ ਨੂੰ ਅਸਤਰ ਮਾਣੇ ਅਪੇਕੀ ਆ ਪਰਨੀ ਆ ਭੋਗੀ ਆ ਭੁਗਤੇ ਮੋਨਿਤ ਨਾਰਾਇਣੇ ਕਰੂਰ ਕਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਧਨ ਦਾਨੇ ਨਮੋ ਮਾਨ ਮਾਨੇ ਨਮੋ ਮੰਤਰ ਮੰਤਰ ਨਮੋ ਜੰਤਰ ਜੰਤਰ ਸਦਾ ਸਚਿਦਾਨੰਦ ਸਰਵ ਪ੍ਰਣਾਸੀ ਸਦਾ ਸਿੱਧ ਦਾਵਤ ਦਾਵਤ ਕਰਤਾ ਪਰਮ ਪਰਮ ਪਰਮੇਸ਼ਰ ਪ੍ਰੋਚ ਪਾਲਨ ਅਚੇਤੀ ਹੈ ਭੇਦੀ ਹੈ ਰਾਮ ਕਾਮਨ ਤੇਰਾ ਜੋ ਚੰਨ ਵਿਸ਼ਨ ਚਲੇ ਹੈ ਥਲੇ ਹੈ ਅਭੀਤ ਹੈ ਰੇ ਹੈ ਜਗਪ੍ਰਿਆ ਚੰਨ ਅਗਾਦੇ ਅਵਾਦੇ ਨੰਦੀ ਸਰੂਪੇ ਨਮਸਤੁ ਨਿਰਨਾਥੇ ਨਮਸਤੁ ਪ੍ਰਮਾਤੇ ਨਮਸਤੁ ਕਾਲੇ ਨਮਸਤੁ ਗੋਪਾਲੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਗਿਆਨ ਨਮੋ ਪਰਮ ਦਾਨ ਨਮੋ ਸਰਬ ਦਰਸ਼ਨ ਨਮੋ ਸਰਬ ਕ੍ਰਿਸ਼ਨ ਵਾਹਿਗੁਰੂ ਵਾਹਿਗੁਰੂ ਨਮੋ ਜੀਵ ਜੀਵਨ ਨਮੋ ਬੀਜ ਬੀਜੇ ਕਿਰਪਾਲਕ ਸਰੂਪੇ ਕੁਕਰਮ ਪ੍ਰਣਾਸੀ ਚਰ ਪ੍ਰਸ਼ੰਤ ਪ੍ਰਸਾਦ ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਟਲ ਰਾਜੇ ਅਟਲ ਸਾਜੇ ਸਰਵੰ ਦਾਤਾ ਸਰਵੰ ਗਿਆਤਾ ਸਰਵੰ ਪ੍ਰਾਣ ਸਰਵੰ ਤ੍ਰਾਣ ਸਰਵੰ ਦੇਵੰ ਸਰਵੰ ਭੇਵੰ ਰਵਾਜ ਸੰਤ ਪ੍ਰਸਾਦ ਆਦ ਰੂਪ ਅਨਾਥ ਬੁੱਧ ਜੋਨ ਪੁਰਖ ਅਪਾਰ ਸਰਬ ਪਾਲਕ ਸਰਬ ਕਾਲਕ ਸਰਬ ਕਉ ਪਤਕਾਲ ਨਾਮ ਠਾਮ ਨ ਜਾਤ ਜਾਗਰ ਰੂਪ ਰੰਗ ਨਰੇਖ ਦੇਸ ਔਰ ਨ ਭੇਸ ਜਾਗਰ ਰੂਪ ਰੇ ਨਰਾਗ ਨਾਮ ਕਾਮ ਵਿਹੀਨ ਵਿਗਤਾਮ ਹੁਨੈ ਜਾਏ ਏਕ ਮੂਰਤ ਰੇਸ ਕੀ ਰੂਪ ਅਨੇਕ ਦੇ ਭੇਵ ਨ ਜਾਣੀ ਜੈ ਭੈ ਦਰਗ ਦੇਵ ਤਾਤਮਾ ਜਾਤ ਚਕਰ ਜਨਮ ਮਹੀਨ ਲੋਕ ਜਦਾ ਕੇ ਲਿਖੇ ਜੀ ਜਾਪ ਕੀ ਜੈ ਜਾਪ ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰ ਕੇ ਪਾਰ ਕਾਲ ਹੀ ਕਲਾ ਸੰਤ ਕਾਲ ਪੁਰ ਗਦੇਸ ਅੰਗਰਾ ਰੰਗ ਜਾ ਕੇ ਜਾਤ ਪਾਤ ਨਾਮ ਆਪ ਰੂਪ ਅਮਿਤਰ ਸਤਿ ਏਕ ਪੁਰਖ ਅਵਧੂਤ ਅਗਹੀਨ ਮਗਨਾਦ ਮੇ ਪੁਰਖ ਪਾਰ ਸਰਬੰਤਾ ਸਰਬੰਤਾ ਸਭ ਤੇ ਭੇਖ ਪਰਮ ਵੇਦ ਪੁਰਾਣ ਜਗ ਨਿਤ ਪਗ ਨਿਤ ਅਦਵਾਰ ਸੰਤ ਪ੍ਰਸਾਦ ਗੁਣ ਗੰਦਾਰ ਹੁਣ ਮੈਂ ਅਪਾਰ ਅਦਭੁਤ ਪ੍ਰਕਾਸ਼ ਨਿਸਨਾਸ ਰਾਜਾ ਰਾਜ ਪਾਨ ਪਾਨ ਦੇ ਦੇ ਇੰਦਰ ਇੰਦਰ ਬਾਲ ਬਾਲ ਅੰਕਾਰ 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 ਅਨਪੁਤ ਆਪ ਅਭੰਗ ਕਰ ਬਾਲ ਅੰਦਰ ਮੁੰਗਮ ਨਾਮ ਨਿਰ ਪੈਨ ਕਾਮ ਅਦੁ ਪ੍ਰਚੰਨ ਨਿਤ ਕਰ ਕਾਂਡ ਅਨਸੇ ਕਰ ਮਜ ਸਤਨ ਸਭ ਆਪਣਾ ਟੰਡ ਪਾਟੇ ਚਾਚੀ ਸ਼ੰਤ ਪ੍ਰਸਾਦ ਚਾਚੀ ਸ਼ੰਤ ਪ੍ਰਸਾਦ ਗੋਵਿੰਦੇ ਮੁਕੰਦੇ ਉਦਾਰੇ ਅਪਾਰੇ ਕਰਿਨੇ ਨਾਮੇ ਕਾਮੇ ਭਜੰ ਕ੍ਰਿਆ ਚੰਦ ਚਤਰ ਚਕਰ ਕਰਤਾ ਚਤਰ ਚਕਰ ਹਰਤਾ ਚਕੇ ਦਾਨੇ ਚਤਰ ਚਕਰ ਜਾਨੇ ਚਤਰ ਚਕਰ ਵਰਤੀ ਚਤਰ ਚਕਰ ਭਰਤੀ ਚਕਰ ਪਾਲੇ ਚਤਰ ਚਕਰ ਕਾਲੇ ਚਤਰ ਚਕਰ ਪਾਸੇ ਚਤਰ ਚਕਰ ਵਾਸੇ ਚਾਚੇ ਛੰਨ ਸਤਰੈ ਨ ਮਿਤਰੈ ਨ ਭਰਨ ਨ ਪਿਤਰੈ ਨਚਿਤ੍ਰੈ ਨ ਮਿਤ੍ਰੈ ਪਰੇ ਹੈ ਪਵਿੱਤ੍ਰੈ ਭਗਵਤੀ ਸ਼ੰਤਾ ਪ੍ਰਸਾਦ ਕਥਤੇ ਕਿਆ ਛੇ ਜਿਦੇ ਸਹਿ ਕਿਆ ਭਿਜ ਪੇਸੈ ਕਿਆ ਭਿਜ ਲੋਕੇ ਕਿਆ ਤਤ ਸੋਕੈ ਰਾਜ ਪ੍ਰਵਾਹ ਹੈ ਕਿ ਧਰਮ ਤੁਜਾ ਹੈ ਕਿ ਜਗਤਾਂ ਕਰਤੀ ਹੈ ਕਿ ਛਤਮ ਛਤਰੀ ਹੈ ਕਿ ਆਦ ਦੇਵ ਹੈ ਕਿ ਆਪ ਭੇਵ ਹੈ ਕਿ ਰੋਜ਼ੀ ਰਜ਼ਾ ਕੇ ਰਹੀ ਮੈਂ ਰਿਆ ਕੇ ਹੈ ਕਿ ਅਫੋਲ ਗੁਨਾਹ ਹੈ ਕਿ ਸ਼ਾਹਨ ਸ਼ਾਹ ਹੈ ਕਿ ਰਾਜ ਕਰਹੀਮ ਹੈ ਕਿ ਕਰਮ ਕਰੀਮ ਹੈ ਕਿ ਸਰਬਤਰ ਮਾਨੇ ਹੈ ਕਿ ਸਰਬਤਰ ਦਾਨੇ ਹੈ ਕਿ ਸਰਬਤਰ ਦਿਸ ਹੈ ਕਿ ਸਰਬਤਰ ਪਿਸ ਹੈ
ਵਾਹਿਗੁਰੂ ਜੀ ਕੀ ਸਰਬ ਕਲੀਮ ਹੈ ਕਿ ਕਿ ਪਰਮ ਫੀਮ ਹੈ ਕਿਆ ਕਲਾਮ ਹੈ ਕਿ ਸਰਬ ਕਲਾਮ ਹੈ ਕਿ ਉਸ ਨਾਲ ਬਜੂ ਮੈਂ ਤਮਾਮ ਰਜ਼ੂ ਹੈ ਮਿਸਰ ਸਲਾਮ ਹੈ ਕਿ ਕਿਉਂ ਮਦਾਮ ਹੈ ਗਰੀਬ ਨੂੰ ਸ਼ਿਕਸਤ ਹੈ ਗਰੀਬ ਨੂੰ ਪ੍ਰਸਤਾ ਹੈ ਨਮਕਾਰ ਹੈ ਕਿ ਮਿਸਰਮਾਨ ਹੈ ਕਿ ਮਿਸਰ ਤਮਾਮ ਹੈ ਰਜ਼ੂ ਲਦਾਨਾ ਹੈ ਕਿ ਮਿਸਰ ਜਮੈ ਜ਼ਾਇ ਕਿਨ ਹੈ ਅਨੇਕ ਉਤਰੰਗ ਹੈ ਅਪੇਦ ਹੈ ਭੰਗ ਹੈ ਕਿ ਮਿਸਰ ਨਵਾਜ਼ੇ ਕਿ ਨਹੀਂ ਮੁਰਾਦ ਹੈ ਨੁਕਤ ਸਰੂਪ ਹੈ ਤਮਾਮ ਪ੍ਰਭੂਤ ਹੈ ਰੁਕਤ ਪਾਇ ਚੁਗਤਾ ਸਦਾ ਸਰੂਪ ਹੈ ਪ੍ਰੀਤੀ ਰੂਪ ਹੈ ਸਤਮ ਰਾਜੇ ਸਾਜਾ ਸਾਜਾ ਸਮਸਤ ਸਲਾਮ ਸਦਾ ਬਲਕਾਮ ਹੈ ਰਾਜ ਸਪੈ ਭਾਵਤ ਹੈ ਅਜੈ ਹੈ ਪੈ ਹੈ ਅਭੂਤ ਹੈ ਅਦੂਤ ਹੈ ਅਭਗਤ ਹੈ ਬਿਰਗਤ ਹੈ ਨਾਸ ਹੈ ਪ੍ਰਕਾਸ਼ ਹੈ ਅਲੇਖ ਹੈ ਅਪੇਖ ਹੈ ਢਾ ਹੈ ਗਾਹ ਹੈ ਅਨਤ ਹੈ ਸੁਖ ਹੈ ਅਜਾਤ ਹੈ ਅਜਾਦ ਹੈ ਅਜਾਦ ਹੈ ਜਲ ਪ੍ਰਸ਼ਨ ਪ੍ਰਸਾਦ ਰੰਗੀ ਨਾਮੇ ਤ੍ਰਿਵੰਗੀ ਤ੍ਰਿਕਾਮੇ ਪੁੱਤਰਾਣ ਪੁੱਤਰਾਣ ਸਤਰਾਣ ਨਿਰਸੰਗ ਸ੍ਰੀ ਹੈਮ ਤੁਮੇ ਖੈ ਰਾਜਾ ਗਰੀਬ ਨਿਵਾਜ ਹੈ ਨਿਵਾਸ ਹੈ ਸਮਸਤੁ ਜਵਾਹ ਹੈ ਸਾਹਿਬ ਕਿਰਾ ਹੈ ਕਿ ਸਰਬਲ ਗਵਨ ਹੈ ਕਿ ਮੈਸਲ ਰਵਨ ਹੈ ਪਰਮ ਪਰਮ ਈਸਾ ਹੈ ਸਮਸਤੁਲ ਅਜ਼ੀਜ਼ ਹੈ ਜ਼ਮੀਨ ਜਵਾ ਹੈ ਅਮਿਕਲ ਮਾ ਹੈ ਕਿਰਨ ਪ੍ਰਕਾਸ਼ ਦੇ ਕਿੰਤੁ ਸਵਾਸ ਹੈ ਤੋ ਪਸਾਹ ਕੇ ਅਤਮ ਪ੍ਰਭਾ ਹੈ ਮਧਵਾਰ ਸੰਤਪ ਸਾਦ ਮਨ ਮਨ ਪ੍ਰਣਾਮ ਗੁਣ ਗੁਣ ਮਦਾਮ ਅੰਗਨ ਪ੍ਰਣਾਮ ਮਨ ਮਨ ਸਲਾਮ ਪੌਨਾਸ ਮਨ ਮਨ ਪ੍ਰਕਾਸ਼ ਅਚਿਜ ਅੰਗ ਅਸਰ ਮੰਗ ਮਾ ਪਾਰ ਕਰਨਤਾ ਕਰਨਤਾ ਮਨ ਸੇ ਪੰਡ ਪੌਨਾਸ ਤਦਵਾਸ ਅਜਨ ਬਾ ਇੱਕ ਇਸਤਾ ਓਕਾਰ ਆਦ ਕਥੀਆਂ ਆਦ ਕਰਨ ਕਿਆ ਕਰ ਪ੍ਰਕਾਰ ਅਕਰ ਪ੍ਰਣਾਮ ਜੀ ਚਰਨਾਮ ਅਜਨਵਾਦ ਅਜਨ ਜੀਵਾਦ ਅਨਨਵਾਦ ਅੰਡਵਦਾ ਅੰਡਵਾਦ ਆਰੀਤ ਸਰਵ ਅਤਰੀਤ ਕਰਮ ਅਨਨਵਾਦ ਤਮਨ ਅਗਨ
ਨਾਮ ਕਾਮ ਗਾਟ ਆ ਨਾਤਰ ਮਾਤਰ ਜਨੇ ਮੂਨੀ ਨ ਰਾਗੇ ਦੇ ਰੰਗੇ ਨੇ ਰੂਪਨ ਲਿਖਿਆ ਹੈ ਕਰਮ ਕਰਮ ਗੰਜੇ ਲਿਖੇ ਜਿਨ ਪ੍ਰੇਸ਼ਨ ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਾਸੇ ਜਿਨ ਨਾਮੇ ਸਮਸਤੁਲ ਨਮਸਤੁਲ ਨਰ ਕਾਮ ਕੋਤ ਸਮਸਤੁਲ ਸਰੂਪ ਹੈ ਕਰਮ ਪ੍ਰਾਸੇ ਸਰਵ ਮੂਤੇ ਸਾਸਿਤ ਦਾਮ ਸਤਰੰਗ ਪ੍ਰਣਾਸੀ ਮੰਦਰੰਦਰ ਸਮਸਤੁਲ ਅਜਾਇਬ ਭੂਤ ਹੈ ਕਿ ਜਾਇਬ ਨੀ ਮੈਂ ਹਰੀ ਹੈ ਕਰੋਨੀ ਮੈਂ ਚਤ ਚਕਰਵਾਤੀ ਚਤ ਚਕਰ ਭੂਤ ਹੈ ਵਾਹਿਗੁਰੂ ਜੀ ਸੋ ਪਸਵੰਤ ਸਦਾਸ ਬਤੇ ਦੁਕਾਨ ਨਾਸੀ ਦਾਸ ਰੁਪੇ ਸੰਗਿਆ ਪਰਮੇ ਬਤੇ ਚਤ ਚਕਰਵਾਤੀ ਚਤ ਚਕਰ ਭੁਕਤੇ ਸੰਗਿਆ ਪਸਵੰਤ ਸਦਾਸ ਬਤੇ ਕਾਲ ਪ੍ਰਣਾਸੀ ਦਾਸ ਰੁਪੇ ਸੰਗਿਆ ਪਰਮੇ ਬਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਤਪ ਸਾਹਿਬ ਸਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਪਰੇ ਓ ਕਰ ਜੋਗ ਜਤੀ ਕੈ ਸਾਰੇ ਹੀ ਦੇਸ਼ ਕੋ ਦੇਖ ਰਹੇ ਉਮਤ ਕੋ ਮੈਂ ਦੇਖ ਇਸਲਾਮ ਪਤੀ ਕੈ ਮਾਧਵ ਦਾਮ ਜੀ ਦੇ ਜਰਸਮ ਅਰੂਪ ਦਾਮ ਸਰਗ ਸਵਾਰੇ ਪਰ ਵੀ ਜਾਣ ਕੇ ਭੂਪ ਦੇ ਉਦਿਆਮ ਸੀ ਨਜ਼ਾਰ ਵਿਚਾਰੇ ਜੀ ਫਿਰ ਸਬਦੇ ਸਾਹਿਬ ਕੇ ਬਾਜ ਢੋਲ ਮਦੰਗ ਨਗਾਰੇ ਗੁਰੂ ਕੀ ਜਨਮ ਸਿੰਧ ਸਿੱਧ ਹੈ ਰਾਜਾਰੇ ਬਹੁਤ ਪਰ ਭਵਾਨ ਬਹੁਤ ਕੌਮ ਤੋਂ ਮੇਂ ਜਾਤ ਵਿਚਾਰੇ ਇਰਥਨਾ ਦੇ ਆਦਮ ਨਾਮ ਸੇ ਸੰਜਮ ਨੇ ਅਨੇਕ ਵਿਸੇਖਾ ਹੈ ਔਰ ਆਹਾਰ ਦੇ ਜਿਤ ਪਾਸ ਵੈਸ ਵਿਚਾਰ ਹਜ਼ਾਰ ਕੋ ਦੇਖਿਆ ਹੈ ਸੱਚੇ ਪਾਦਰ ਨੂੰ ਦਿਵਾਸ ਸੁਸਾਸਨਾ ਦੇ ਜਾਣ ਲੈਂਗੇ ਔਰ ਮਰੋ ਨਾ ਸਮਾਦਮ ਦਾ ਮਾਨ ਲੈਂਗੇ ਵੀਰ ਪਾਰ ਬੜੇ ਬਈ ਯਾਰ ਅਚਾਰੇ ਸਾਰੇ ਘਰ ਪਛਈਆ ਗਾੜੇ ਕਾਲ ਨੂੰ ਤੋਂ ਹਾਸ ਸਮਾਦਮ ਜੀ ਚਾਲ ਹੋਈਆ ਦਾਰ ਦੇ ਫੁੰ ਸਾਜ ਕੋ ਦੇ ਪੁੰਜ ਲੈਂਗੇ ਪਨ ਪ੍ਰਤਾਪਨ ਬਾੜ ਜਤਨ ਤੋਂ ਕੇ ਬੋ ਪੁੰਜ ਪਾਂਗੇ ਮਾਨੋ ਇੰਦਰ ਗ੍ਰਿੰਦਾਲ ਗ੍ਰੰਥ ਵਿਜੇਂਦਰ ਨਿਵਾਸ ਜੋਤ ਬਲੋਗ ਕੋ ਰਾਜ ਕਰਾਂਗੇ ਬ੍ਰਹਮ ਮਹੇਸ਼ਰ ਰਸਨ ਸ੍ਰੀਪਤ ਅੰਤ ਵਸੇ ਜਿਨ ਫਾਸ ਕਰਾਂਗੇ ਕਹਾ ਪੇ ਜੋ ਗਲੋਚਨ ਮੂਤ ਕੇ ਬੈਠ ਰਿਹਾ ਬਹੁਤ ਧਿਆਨ ਲਗਾਇਓ ਬਾਸ ਕੀ ਵਿੱਚ ਬੈਠ ਕੇ ਐਸੀ ਐਸ ਵੈਸ ਬਤਾਇਓ ਕਹੋ ਲੈ ਵਾਹਨ ਪੂਤ ਰਿਹਾ ਸੀ ਕਾਬੂ ਲੈ ਲੈਂਗੇ ਲਟਕਾਇਓ ਕੋ ਬਤਾਨ ਕੋ ਬੀ ਧਾ ਬਸ ਕੋ ਬਤਾਨ ਕੋ ਬੀ ਜਨਤਾ ਆਇਓ ਕੋ ਬਤਾਨ ਕੋ ਬੀ ਧਾ ਬਸ ਕੋ ਬਤਾਨ ਕੋ ਬੀ ਜਨਤਾ ਆਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਕੋ ਕਾਰ ਵਾਹਿਗੁਰੂ ਜੀ ਫਤਿਹ ਪਾਤਸ਼ਾਹੀ ਦਸਮ ਕਬੇ ਵਾਹਿ ਬੇਨਤੀ ਚੌਪਾਈ ਹਰੀ ਕਰੋ ਹਾਥ ਦੇ ਰੱਖਾ ਤਬ ਚਰਨ ਮਨ ਰਹਿ ਹਮਾਰਾ ਆਪਣਾ ਜਾਨ ਗੁਰੂ ਪਰ ਅਪ ਹਮਰੇ ਦੁਸ਼ਟ ਸਵੈ ਤੁਮ ਕਾਬੋ ਆਪਾ ਦੇ ਮੈਂ ਬਚਾਓ ਸੁਖੀ ਬਸੈ ਮੋਰ ਪਰਿਵਾਰਾ ਔਰ ਛਾਂਜ ਕਰਦਾ ਕਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਬਲਿੰ ਕੀ ਰਹਿ ਪੈਸਾ ਮੈਂ ਛਾੜ ਕੋਈ ਆਪਣਾ ਧਿਆਉ ਤੋ ਬੋ ਚਾਂਸ ਤੁਮ ਤੇ ਪਾਉ ਸੇਵਕ ਸੇ ਖਾ ਮਾਰੇ ਧਾਰੀਆ ਸੁਖੀ ਸਤਨ ਮਾਰੇ ਮਾਰੀ ਹੈ ਆਪ ਹਾਥ ਦੇ ਮਜੈ ਵਰੀਆ ਕਰ ਕਰ ਤਾਸ ਤੁਮਰੀ ਹੈ ਬੁਝੋ ਸਦਾ ਹਮਾਰੇ ਬਚਾ ਰੱਖ ਲਿਓ ਮੋਰਾ ਨਮਸਕਾਰ ਨਿਰੰਕਾਰ ਨਿਲੰਬ ਤਾਕਾ ਹੋਣ ਉਚਾਰਤ ਭੇਦਾ ਤਾਕੋ ਕਰ ਪਾਹਨ ਅਨਮਾਨਤ ਮਹਾਦੇਵ ਕੋ ਕਹਿ ਸਦਾਸ਼ਿਵ ਆਪ ਆਪਣੀ ਵਧਾਇ ਜੇਤੀ ਤੁਮਰਾ ਲਖਾਨ ਜਾਹਿਬ ਸਾਰਾ ਇੱਕ ਰੂਪ ਅਨੂਪ ਸਰੂਪਾ ਅੰਡ ਜੇਰਨ ਸੇ ਤਜਗਿਨੀ ਕਹੂੰ ਫੂਲ ਰਾਜਾ ਹੋਇਆ ਬੈਠਾ ਸਗਲ ਸਿਸ਼ਟ ਲਿਖਾਏ ਚਮਕਾਓ ਔਰ ਅੱਛਾ ਮੇਰੀ ਤਮ ਕਰੋ ਦੁਸ਼ ਜਿਤੇ ਉਠਤ ਵਾਤਾ
जीस तो तब सनी परे पर जब तक परे तिहारे जोगल को एक बार त्याह है अच्छा होता है सब काला कृपा दुष्टन जाए हर हो वृद्ध सिद्ध कर हो सब होई एक बार जिन तुम्हें सुभारा इंद्र नाम तिहारो कहा खड़ केत में शरण तिहारी सर ठार महो सहाय खड़ केत में शरण तिहारी सर ठार महो सहाय वाहिगुरु जी का खालसा वाहिगुरु की फतेह राम कली महला तीरथ अनंत ओंकार सतगुर प्रसाद अनंत प्यारी माए सतगुरु में पाया राग तक परवार परियां शब्द गावणी आईया हरि तेरा मन जी जी रसाया कह नान अनंत होआ सतगुरु में पाया मन मेरे तू सदा रहर नाले नाल हो तू मन मेरे दुख सब विसारणा अंगीकार करे तेरा कार्य सब सवारना सबना गला समझ स्वामी सो कमर विसारे नानक मन मेरे सदा रहर नाले साचे साहिबा क्या नहीं करते रहे तेरे सब जिस दिन सो पावे सदा सत सला तेरी नाम अनुसावे नाम जिन के मानव सेवा के शब्द ने कह ना सच्चे साहिब क्या नहीं करते रहे सच्चा नाम मेरा आधार सच नाम आधार मेरा जिन पखा सब गवाइया कशान सब गवाइया से जिन इच्छा सब जाइया सदा कुर्बान कीता गुरु बिट्टो जिस दिया ए उड़ियाइया कह ना सच्चे साहिब तो प्यार सच्चा नाम मेरा आधार वाजे पंच शब्द कर स्वागत स्वागत शब्द वाजे कला जित कर तारिया पांच दूत दवस कीते काल ਕਰਮ ਪਾਇਆ ਤਬ ਜਿਨ ਉਸਦੇ ਨਾਮ ਅਰਥ ਲਾਏ ਕਹੇ ਨਾਨਕ ਤੇ ਸੁਖ ਹੋਆ ਤਤਕਰ ਅਨੰਦ ਵਾਜੇ ਸਾਚੇ ਕਰਦੇ ਨਵਾਨੀ ਦੇ ਨਵਾਨੀ ਦੇਵੇ ਬਾਜੋ ਕਿਆ ਕਰੇ ਵਿਚਾਰੀਆ ਵਿਦਵਾਸ ਹੋਤ ਕੋਈ ਨਾਹੀ ਕਿਰਪਾ ਕਰਨ ਵਾਲੀਆ ਇਸ ਨਾਮ ਉਥਾਨ ਹੈ ਸ਼ਬਦ ਹਾਸ ਵਾਲੀਆ ਕਹੇ
ਪਾਰੇ ਤਸਜਨ ਦੇ ਜਿਸਨੋ ਕਿਆ ਪੇ ਚਾਇਆ ਇੱਕ ਪਰ ਫੂਲੇ ਫਿਰ ਜਦ ਸਿਕ ਨਾਮ ਲਾਗ ਸਵਾਰਿਆ ਪ੍ਰਸਾਦੀ ਮਨ ਤੇ ਆ ਗਿਆ ਮਨ ਜਿਨਾ ਪਾਣਾ ਪਾਵੇ ਹੈ ਨਾਮ ਜਿਸ ਦੇ ਪਿਆਰੇ ਸੋਈ ਜਨ ਪਾਵੇ ਆਉ ਸੰਤ ਪਿਆਰੇ ਹੋ ਕਤ ਕੀ ਕਰੇ ਕਹਾਣੀ ਤੇਰਾ ਕਹਾਣੀ ਕਤ ਕਰੇ ਕਿ ਤੇਰੇ ਭਾਈ ਹੈ ਹੁਕਮ ਨੇ ਗੁਰੂ ਕੇਰਾ ਗਾਓ ਸੱਚੀ ਬਾਣੀ ਮਨ ਚੰਚਲਾ ਚਤਰਾਈ ਕਿਰਨ ਪਾਇਆ ਸਤਿਗੁਰੂ ਕਾ ਉਦੇਸ਼ ਹੋਵੇ ਤੇਰੇ ਨਾਲੇ ਗੋਚਰਾ ਤੇਰਾ ਹੱਥ ਨਾ ਪਾਇਆ ਸਤਿਗੁਰੂ ਭਲਾ ਪਾਇਆ ਚਾਲ ਨਿਰਾਲੀ ਚਾਲਾ ਨਿਰਾਲੀ ਭਗਤਾਂ ਕੇਰੀ ਮਾਲ ਚਲਣਾ ਆਪਣੀ ਸਤਿਗੁਰੂ ਸੁਣਾਇਆ ਪਾਇਆ ਸਹਿਸਾ ਜਾਏ
ਜੀਉ ਮੈਲੇ ਬਾਹਰ ਜੀਉ ਮੈਲੇ ਬਾਹਰ ਬਾਹਰ ਨਿਰਮਤੀ ਅਤ ਮਾਲਕ ਤਿੰਨ ਜਨਮ ਜੇ ਹਾਰਿਆ ਇਸ ਨਾਮ ਟਾ ਰੋਗ ਲਗਾ ਮਾਨ ਮਨੁਸਾਇਆ ਇਹਦਾ ਮੈਂ ਨਾਮ ਤੋਂ ਸੁਣ ਨਹੀਂ ਫਿਰ ਜੇ ਬਤਾ ਲਿਆ ਇਹ ਨਾਮ ਜਨ ਸਖਤ ਦੇ ਜਾ ਕੋੜੇ ਲਾਗੇ ਤਿੰਨੀ ਜਨਮ ਜੁਏ ਨਾ ਆਇਆ ਮਲ ਬਾਹਰ ਨਰਮ ਬਾਹਰ ਤਨ ਮਨ ਜੀਉ ਨਰਮ ਸਤਗੁਰ ਤੇ ਕਰਨੇ ਕਮਾਣੀ ਮੂੜ ਕੀ ਸੇ ਪਹੁੰਚੇ ਨਾ ਹੀ ਮਨ ਸਾ ਸੱਚ ਸਮਾਣੀ ਜਨਮ ਤਨ ਜੇ ਨਿਖਟਿਆ ਭਲੇ ਸੁਣ ਜਾ ਰੇ ਇਹ ਨਾਮ ਜਨ ਮਨ ਨਰਮ ਸਦਾ ਰਹੇ ਗੁਰਨਾਲੇ ਜੇ ਕੋਸੇ ਗੁਰੂ ਸੇ ਤੀ ਸਰਮੁਖ ਹੋਵਾ ਰੋਸਾ ਸਨ ਸੇ ਪਈਓ ਰਹੇ ਗੁਰਨਾਲੇ ਕੇ ਚਰਨ ਹਿਰਦੇ ਤੇ ਆਏ ਅੰਤਰ ਆਤਮ ਸਮਾਲੇ ਆਪ ਛੱਡ ਸਰ ਬਨੇ ਗੁਰ ਬਿਨਾ ਵਰਨਾ ਜਾਣੇ ਕੋਈ ਕਹੇ ਨਾਮ ਸੁਣੋ ਸੰਤ ਤੋ ਸੋ ਸਰਮੁਖ ਹੋਏ ਜੇ ਕੋ ਗੁਰ ਤੇ ਬੇਮੁਖ ਹੋ ਗਣ ਸਤਗੁਰ ਨਾ ਪਾਵੇ ਪਰਮੁਖ ਨਾ ਹੋ ਤੇ ਕੋਈ ਪੁਛੋ ਵੇਖੀਆਂ ਜਾਏ ਲੈ ਜੂ ਨਹੀਂ ਪਰਮ ਆਵੇ ਸਤਗੁਰ ਨਾ ਪਾਏ ਫਿਰ ਮੁਕਤ ਪਾਏ ਲਾਲ ਕਰਨੀ ਸਤ ਗੁਰੂ ਸ਼ਬਦ ਸੁਣਾਏ ਕਹੇ ਨਾਮ ਵਿਚਾਰ ਦੇਖੋ ਪਰ ਸਤਗੁਰ ਨਾ ਪਾਏ ਆਓ ਸਿੱਖ ਸਤਗੁਰ ਪਿਆਰਿਓ ਸਤ ਗੁਰੂ ਕੇ ਪਿਆਰੇ ਗਾਓ ਸੱਚੀ ਬਾਣੀ ਬਾਣੀ ਦਾ ਗਾਓ ਗੁਰੂ ਤੇਰੀ ਬਾਣੀ ਐਸੀ ਬਾਣੀ ਜਿਨਕੋ ਨਗਰ ਕਰਮ ਹੋਵੇ ਹੈ ਤੇ ਇਤਨਾ ਸਮਾਣੀ ਵੀਵੋ ਅਨੁਸਾਰ ਹੋ ਹਰ ਅੰਗ ਪਿਓ ਸਾਰੰਗ ਬਾਣੀ ਇਹ ਨਾਨਕ ਸਦਾ ਗਾਓ ਇਹ ਸੱਚੀ ਬਾਣੀ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ ਬਾਣੀ ਦਾ ਕੱਚੀ ਸਤਿਗੁਰੂ ਬਾਜ ਹੋਰ ਕੱਚੀ ਬਾਣੀ ਇਹਨੇ ਕੱਚੇ ਸੁਣਦੇ ਕੱਚੇ ਕੱਚੀ ਆਪ ਖਾਣੀ ਹਾਂ ਨਿਤ ਕਰੇ ਰਸਨਾ ਕੇ ਪਛਨਾ ਜਾਣ ਜਿਨ ਕਾ ਹਰ ਲਿਆ ਮਾਇਆ ਪਰ ਤੇਰ ਬਾਣੀ ਇਹ ਨਾਨਕ ਸਤਿਗੁਰੂ ਬਾਜ ਹੋਰ ਕੱਚੀ ਬਾਣੀ ਜਿਨ ਕਾ ਸ਼ਬਦ ਤਨ ਹੈ ਹੀਰੇ ਜੜਾਓ ਸ਼ਬਦ ਤਾਂ ਮਨ ਲਾਗਾ ਇਹੋ ਆਸਮਾ ਉਸੇ ਸਭ ਸੱਚੀ ਮਨ ਲਿਆ ਚਲਾਇਆ ਭਾਉ ਆਪੇ ਹੀਰਾ ਰਤਨੇ ਆਪੇ ਜਿਸ ਨੂੰ ਦੇ ਭਜਾਏ ਕਹੇ ਨਾਮ ਸ਼ਬਦ ਤਨ ਹੈ ਹੀਰੇ ਜੜਾਓ ਸ਼ੇਸ਼ਕ ਤਾਂ ਪਾਏ ਕੇ ਕਰਤਾ ਆਪੇ ਹੁਕਮ ਰਤਾਏ ਹੁਕਮ ਰਤਾਏ ਆਪ ਵਿਖੇ ਗੁਰੂ ਕਿਸੇ ਵਿਜਾਏ ਹੋਏ ਬੰਦਨ ਹੋਵੇ ਮੁਕਤ ਸ਼ਬਦ ਮਨ ਵਸਾਏ ਗੁਰੂ ਜਿਸ ਨੂੰ ਆਪ ਸਭ ਇੱਕ ਸਿਨ ਲਾਏ ਕਹੇ ਨਾਮ ਆਪ ਕਰਤਾ ਆਪੇ ਹੁਕਮ ਵਜਾਏ ਸਿਮਰ ਸਾਸਤਰ ਪਰਪਾ ਵਿਚਾਰੇ ਤੱਤੇ ਸਾਰ ਨ ਜਾਣੀ ਤੱਤੇ ਸਾਰ ਨ ਜਾਣੀ ਗੁਰੂ ਪੰਜ ਤੱਤੇ ਸਾਰ ਨ ਜਾਣੀ ਤੇਹੀ ਗੁਣੀ ਸੰਸਾਰ ਪ੍ਰਭ ਸੁੱਤਾ ਸੁੱਤੇ ਰਹਿਣ ਨਿਹਾਣੀ ਗੁਰ ਕਿਰਪਾ ਦੇ ਸੀ ਜਨ ਜਾ ਕੇ ਜਿੰਨਾ ਹਰ ਮਨ ਅਸਿਆ ਬੋਲੇ ਅਮਰ ਤਮਾ ਕਹੇ ਨਾਮ ਸੁੱਤਾ ਪਾ ਇਸ ਨੂੰ ਅੰਤਿਨ ਹਰ ਲਾਗੇ ਜਾਗਤ ਰਹਿਣ ਨਿਹਾਣੀ ਮਾਤਾ ਕੇ ਉਦਰ ਮੇਂ ਪ੍ਰਿਤ ਪਾਲ ਕਰੇ ਸੋ ਕੇ ਮਨੋ ਵਿਸਾਰੀ ਮਨੋ ਕਿਉ ਵਿਸਾਰੀ ਹੈ ਇਵੜ ਦਾਤਾ ਜਗਤ ਮੈਂ ਆਹਰ ਪਚਾਵੇ ਉਸ ਨੇ ਕਿਹਾ ਬਹੁ ਨਾ ਸਕੀ ਜਿਸ ਨੂੰ ਆਪਣੀ ਲੈ ਬੁਲਾਵੇ ਆਪਣੀ ਲੈ ਬੁਲਾਵੇ ਕਹਿ ਨਾਨਕ ਕੇਵਟ ਦਾਤਾ ਸੋ ਕਿਉ ਮਨੋ ਵਿਸਾਰੀ ਹੈ ਜੈਸੀ ਅਗਨ ਉਦਰ ਮੈਂ ਤਹਿਸੀ ਬਾਰ ਮਾਇਆ ਮਾਇਆ ਕਿਨ ਸਭ ਕੋ ਯਹੀ ਕਰਤੇ ਹੈ ਦਰਸ਼ਾ ਹੈ ਦਿਹਾੜੀ ਪਿਤਾ ਜੀ ਦਿਖਾਇਆ ਕਹੇ ਨਾ ਸ੍ਰਿਸ਼ਟ ਕਾ ਮੂਲ ਰਚੇ ਜੋ ਤਰਾ ਕੀਤਾ ਤੂੰ ਜਗ ਮੈਂ ਆਇਆ ਕਹੋ ਕਿ ਆਪਣਾ ਵਾਕੁਮ ਸੁਣਿਆ ਹਰ ਮਨ ਕੋ ਜਾਉ ਸਹੀ ਗ੍ਰਹਿ ਮੰਦਰ ਬਣਿਆ ਗਾਉ ਮਨ ਦੇ ਸੱਚੇ ਸੋ ਦੇ ਨਾ ਪਿਆ ਪਏ ਜਨ ਨਾ ਕੇ ਦੇਸ ਭਾ ਗਿਆ ਆਪਣਾ ਫਿਰ ਜਾਪੇ ਅਨਹਦ ਬਾਣੀ ਸਭ ਜਾਣੀ ਹਰ ਨਾਮ ਰਹਿ ਭੋਗੋ ਕਹੇ ਨਾ ਆਪਣਾ ਆਪ ਲੈ ਕਰਨ ਕਾਮ ਜੋਗੋ ਜਿਸ ਵੀ ਆ ਮੇਰੇ ਇਸ ਜਗ ਮੈਂ ਆਇਆ ਕਿ ਕਿਆ ਤੂੰ ਕਰਮ ਕਮਾਇਆ ਇਹ ਕਰਮ ਕਮਾਇਆ ਤੇ ਸ੍ਰੀ ਰਾਜਾ ਤੇ ਜਗ ਮੈਂ ਆਇਆ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ ਪ੍ਰਸਾਦੀ ਹਰ ਮਨ ਵਸਿਆ ਪੂਰਨ ਲੇਖਾ ਪਾਇਆ ਇਹ ਸ੍ਰੀ ਪ੍ਰਵਾਨ ਹੋਆ ਜਿਸ ਨੂੰ ਸੋਚ ਲਾਇਆ ਮੇਰੇ ਹੋ ਹਰ ਕੰਮ ਮੈਂ ਜੋ ਧਰੀ ਹਰ ਬਿਨਾਮ ਦੇ ਕੋਈ ਹਰ ਬਿਨਾਮ ਦੇ ਕੋਈ ਨਦਰੀ ਹਰ ਨਿਹਾਲਿਆ ਇਹ ਸੰਸਾਰ ਨੂੰ ਦੇਖਦੇ ਹਰ ਘਰ ਰੂਪ ਹੈ ਹਰ ਰੂਪ ਨਦਰੀ ਆਇਆ ਗੁਰ ਸਾਦੀ ਵਿਚਾਰ ਜਾਵੇ ਖਾ ਹਰ ਇੱਕ ਹੈ ਹਰ ਬਿਨਾਮ ਨੇ ਕੋਈ ਕਹੇ ਨਾਨਕੀ ਨੇਤਰ ਅੰਧ ਸੇ ਸਤਿਗੁਰ ਮਿਲੇ ਤੇ ਬਦਰੇਸ਼ਟ ਹੋਈ ਇਹ ਸਰਨ ਮੇਰੇ ਸੱਚਾ ਸੁਣਨ ਨੂੰ ਪਠਾਏ ਸੱਚੇ ਸੁਣਨ ਨੂੰ ਪਠਾਏ ਸ੍ਰੀ ਲਾਈ ਸੁਣ ਸਤ ਬਾਣੀ ਜੇ ਤੂੰ ਸੁਣੀ ਮਨ ਤਾਂ ਹਰਿਆ ਹੋਆ ਰਸਨਾ ਰਸ ਸਮਾਣੀ ਸੱਚ ਲੱਖ ਵਡਾਣੀ ਤਾਂ ਕਿ ਗੱਤ ਤੇਜੀ ਨਾ ਜਾਏ ਕਹੇ ਨਾਨਕ ਅੰਮ੍ਰਿਤ ਨਾਮ ਸੁਣ ਹੋ ਪਵਿੱਤਰ ਹੋ ਸੱਚੇ ਸੁਣਨ ਨੂੰ ਪਠਾਏ ਹਰ ਜੀਓ ਬਖੰਦ ਰੱਖ ਕੇ ਵਾਜਾ ਪਣ ਵਜਾਇਆ ਵਜਾਇਆ ਵਜਾ ਪਾਉਣ ਨੌ ਦੌਰੇ ਤੁਰਟ ਗਈਏ ਦਸਾਂ ਕੋ ਪ੍ਰਖਾਇਆ ਦੌਰੇ ਲਾਈ ਭਾਵਨੀ ਕਿਨਾ ਦਸਵਾਂ ਦਵਾਰ ਦਿਖਾਇਆ ਤਹ ਅਨੇਕ ਰੂਪ ਨਾਲ ਨੌ ਨੇ ਸਦਾ ਅੰਨ ਜਾਈ ਪਾਇਆ ਹਰ ਪਿਆਰੇ ਜੀਉ ਕੋ ਪੰਤਰ ਆਖ ਕੇ ਵਾਜਾ ਪਾਉਣ ਵਜਾਇਆ ਇਹ ਸੱਚ ਸੋਲਾ ਸੱਚੀ ਲਗਾਵੋ ਗਾਉ ਤਸ ਲਕਾਰ ਸੱਚ ਜਿੱਥੇ ਸਦਾ ਸੱਚ ਤੇ ਆਵੇ ਸੱਚੋ ਤੇ ਆਵੇ ਜਨ ਕੋ ਆਵੇ ਜਿਨਾ ਵਜਾਵੇ ਸੱਚ ਸੋਨਾ ਕਾ ਖਾਸ ਮੈਂ ਜਿਸ ਮਸ਼ਕੇ ਸੁਜਨ ਪਾਇਆ ਕਹੇ ਨਾਲ ਸੱਚ ਹਿਲਾ ਸੱਚੀ ਲਗਾਵੇ ਨਾਮ ਜਿਸ ਨੂੰ ਪਾਟ ਭਾਗਿਓ ਸਗਲ ਮਨੋਰ ਆਰ ਰਾਮ ਰਾਮ ਪਾਇਆ ਉਤਰੇ ਸਗਲ ਸੂਰੇ ਦੂਰ ਲੋਕ ਆਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪੈ ਸਰਸੇ ਪੂਰੇ ਤੇ ਜਾਣੀ ਸੰਤੇ ਪੁਨੀਤ ਕਰੇ ਪਵਿੱਤ ਸਤਿ ਪਰ ਰਹਾ ਸੁ
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਧੂ ਸਤਿਗੁਰ ਜੀ ਲੱਖੀ ਸਾਹਿਬ ਦੇ ਨਾਮ ਸਿਮਰੇ ਇੱਕ ਨਾਮ ਤੇ ਬਹੁਤ ਨਤਾਈ ਪੰਜੇ ਬੰਦੇ ਮਹਾਂਮਾਰੀ ਕਰ ਸਕ ਕਟੋ ਆਪਣੇ ਚੰਦ ਬਣੇ ਦੇ ਬੁੜਾ ਰੋਗ ਸੋ ਸਭ ਮਿਟ ਗਏ। ਨਿਤ ਨਾਮ ਅਨੁਰਾਧਾ ਰਹਿਣ ਨਾਮ ਧਿਆਈ ਨਾ ਫਿਰ ਪਾਏ ਨਮੋ ਜਿਸ ਤੇ ਉਪਜਾ ਨਾਨਕਾ ਸੋਈ ਫਿਰ ਉਹ ਕਿੱਥੋਂ ਉਪਜੇ ਕਹਿ ਰੱਖਿਆ ਮੈਂ ਸਮਾਵੇ ਜੀ ਜਨ ਸਭ ਖਾਸਮ ਕੇ ਕੌਣ ਕੀ ਪਾਵੇ ਕਹਿ ਹੈ ਧਿਆਏ ਸੁਣ ਸੇ ਭਗਸਾਵੇ ਕੰਮ ਅਗੋ ਤੇਰੇ ਸਾਹਿਬ ਦੂਸਰ ਲਵੇ ਨਲਾਵੇ ਸਤਿਗੁਰੇ ਗੁਰੇ ਉਪਦੇਸ਼ ਗਿਆ ਨਾਨਕ ਸੁਣਾਵੇ ਕੰਮ ਅਗੋ ਤੇਰੇ ਸਾਹਿਬ ਅਰਦਾਸ ਜੀਉ ਪਿੰਡ ਸਾਖੋ ਤੇਰੀ ਰਾਸ ਤੁਮ ਮਾਤ ਪਿਤਾ ਹਮ ਮਾਰਗ ਤੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਹੋਏ ਨ ਜਾਣੇ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮ ਸੁਤਰ ਧਾਰੀ ਹੋਏ ਸੁਆਗਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਜੀ ਕਾ ਓਂਕਾਰ ਵਾਹਿਗੁਰੂ ਫਤਿਹ ਸ੍ਰੀ ਗੁਰੂ ਜੀ ਸਾਹਿਬ ਵਾਹਿਗੁਰੂ ਗੁਰੂ ਜੀ ਕੀ ਪਾਤਸ਼ਾਹ ਦਸਮੇ ਪ੍ਰਥਮ ਤੋਂ ਬੁੱਧ ਸਿੰਘ ਗੁਰੂ ਨਾਨਕ ਲੈਣ ਤੇ ਆਖਰੰਗ ਗੁਰੂ ਤੇ ਅਮਦਾਸ ਰਾਮਦਾਸ ਹੁਣ ਸਹਾਇ ਅਜਨਾ ਗੁਰੂ ਨਾਮ ਸੁਣ ਸ੍ਰੀ ਹਰਾਏ ਆਵੇ ਜਿਸਕੇ ਸਿਰ ਉੱਪਰ ਤੂੰ ਸਵਾਮੀ
ਸੋ ਦੁਖ ਕੈ ਸਾ ਪਾਵੈ ਬੋਲਣ ਜਾਣੈ ਮਾਇਆ ਮਦਮਾਤਾ ਮਰਣਾ ਚੀਤ ਨ ਆਵੈ ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕਉ ਭਾਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾਉ ਜੋ ਤੇਰੇ ਰਗਰਾਤੇ ਸੁਆਮੀ ਤਿਨਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨ ਮੇਟੈ ਕੋਈ ਸਤਿਗੁਰ ਕਾ ਦਿਲਾਸਾ ਨਾਮ ਧਿਆਇਨ ਸੁਖ ਫਲ ਪਾਇਨ ਆਹਟ ਬਹਰ ਅਰਾਧਾ ਹੈ ਤੇਰੀ ਸਰਨ ਤੇਰੇ ਭਰਵਾਸੈ ਪੰਚ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮਨ ਤੇ
Shanta Pachota, Yom Kaan Gurmasar,